ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਗੱਲ ਕਰੂੰਗਾ ਵਾਈ 99% ਆਫ ਦਾ ਪੀਪਲ ਆਰ ਫੇਲਿੰਗ ਔਨ ਐਮਾਜ਼ੋਨ। ਐਮਾਜ਼ੋਨ ਦੇ ਉੱਤੇ ਫੇਲ ਹੋਣ ਦਾ ਮੇਨ ਰੀਜ਼ਨ ਇਹ ਆ ਕਿ ਜਦੋਂ ਵੀ ਬੰਦਾ ਕੋਈ ਐਮਾਜ਼ੋਨ ਦੇ ਉੱਤੇ ਪ੍ਰੋਡਕਟ ਰਿਸਰਚ ਕਰਦਾ ਆ ਦੇ ਨੈਵਰ ਬਾਈ ਦੋਸ ਟੂਲਸ, ਜਿੱਦਾਂ ਹੋ ਗਿਆ ਜੰਗਲ ਸਕਾਊਟ, ਹੀਲੀਅਮ 10 ਵਗੈਰਾ ਵਗੈਰਾ, ਰਾਈਟ। ਕਿਉਂਕਿ ਥਾਊਜ਼ੈਂਡਸ ਆਫ ਟੂਲਸ ਪਏ ਨੇ ਔਰ ਹੰਡਰਡਸ ਆਫ ਟੂਲਸ ਪਏ ਨੇ ਔਨ ਐਮਾਜ਼ੋਨ, ਜਿਹੜਾ ਤੁਸੀਂ ਯੂਜ਼ ਕਰ ਸਕਦੇ ਹੋ ਟੂ ਫਾਈਂਡ ਏ ਗੁੱਡ ਪ੍ਰੋਡਕਟ ਜਿਹੜਾ ਤੁਹਾਡਾ ਸੈਲ ਹੋ ਸਕੇ ਫॉर Amazon FBA। ਬਟ ਲੋਕੀ ਗਲਤੀ ਕੀ ਕਰਦੇ ਨੇ, ਦੇ ਨੈਵਰ ਥਾਟ ਕਿ Amazon ਇਜ਼ ਆਲ ਅਬਾਊਟ ਦ ਨੰਬਰ ਗੇਮਸ। ਉਹ ਕੀ ਸੋਚਦੇ ਨੇ ਕਿ ਜਿਹੜਾ ਵੀ ਦਿਮਾਗ ਦੇ ਵਿੱਚ ਆ ਗਿਆ ਵੀ ਹਾਂ ਇੰਡੀਆ ਤੋਂ ਆਪਾਂ ਇਹ ਪ੍ਰੋਡਕਟ ਸਸਤਾ ਬਣਾ ਲਾਂਗੇ, ਕਿਉਂਕਿ ਮੈਨੂੰ ਸਭ ਤੋਂ ਵੱਧ ਫੋਨ, ਸਭ ਤੋਂ ਮੈਸੇਜਸ ਵੱਧ ਉਹਨਾਂ ਦੇ ਆਉਂਦੇ ਆ ਜਿਹੜੇ ਕਹਿੰਦੇ ਆ ਵੀ ਸਾਡੀ ਇੰਡੀਆ ਦੇ ਵਿੱਚ ਫੈਕਟਰੀ ਆ, ਵੀ ਕੈਨ ਮੇਕ ਸ਼ੂਜ਼, ਵੀ ਕੈਨ ਮੇਕ ਟੀ-ਸ਼ਰਟਸ ਐਂਡ ਆਲ ਦੈਟ। ਬਟ ਉਹ ਇਹ ਚੀਜ਼ਾਂ ਗੱਲਾਂ ਕਰਦੇ ਨੇ ਜਿਹੜੀਆਂ ਆਲਰੇਡੀ ਓਵਰ ਸੈਚੂਰੇਟਡ ਹੋ ਚੁੱਕੀ ਆ। ਓਵਰ ਸੈਚੂਰੇਟਡ ਮੀਨਸ ਉਹਦੇ ਬਹੁਤ ਜ਼ਿਆਦਾ ਐਮਾਜ਼ੋਨ ਦੇ ਉੱਤੇ ਸੈਲਰ ਆਲਰੇਡੀ ਐਗਜ਼ਿਸਟਡ ਨੇ ਅਤੇ ਤੁਸੀਂ ਕੰਪੀਟੀਸ਼ਨ ਦੇ ਵਿੱਚ ਹੀ ਸਾਰਾ ਕੁਝ ਲੂਜ਼ ਕਰ ਜਾਣਾ। ਸੋ ਬੈਟਰ ਇਹ ਆ ਆਲਵੇਜ਼ ਚੈੱਕ ਯੂਰ ਨੰਬਰਸ, ਕਿਉਂਕਿ ਐਮਾਜ਼ੋਨ ਇਜ਼ ਆਲ ਅਬਾਊਟ ਦ ਬਿਜ਼ਨਸ ਨੰਬਰਸ। ਜੇ ਤੁਹਾਨੂੰ ਆਪਣੇ ਨੰਬਰ ਨਹੀਂ ਪਤਾ, ਯੂ ਡੋਂਟ ਨੋ ਨਥਿੰਗ ਅਬਾਊਟ ਹਾਊ ਯੂ ਕੈਨ ਮੇਕ ਮਨੀ ਔਨ ਐਮਾਜ਼ੋਨ। ਸੋ ਐਮਾਜ਼ੋਨ ਦੇ ਉੱਤੇ ਮਨੀ ਬਣਾਉਣ ਵਾਸਤੇ ਮੇਕ ਸ਼ੋਰ ਯੂ ਗੈਟ ਏ ਸਬਸਕ੍ਰਿਪਸ਼ਨ ਫॉर ਦੀ ਜੰਗਲ ਸਕਾਊਟ ਜਾਂ ਹੀਲੀਅਮ 10 ਜਾਂ ਵਾਇਰਲ ਲਾਂਚ। ਇੱਦਾਂ ਦੇ ਟੂਲ ਹੈਗੇ ਨੇ ਜਿੱਥੇ ਤੁਸੀਂ ਮਹੀਨੇ ਦੀ $40 $50 ਸਬਸਕ੍ਰਿਪਸ਼ਨ ਲੈ ਸਕਦੇ ਹੋ। ਇੱਕ ਮੰਥ ਇਜ਼ ਗੁੱਡ ਇਨਫ ਟੂ ਫਾਈਂਡ ਔਰ ਲਾਈਕ ਲੁੱਕ ਫॉर ਏ ਗੁੱਡ ਪ੍ਰੋਡਕਟ, ਰਾਈਟ। ਜਦੋਂ ਤੁਸੀਂ ਲਾਈਕ ਫਾਈਂਡ ਕਰ ਲੈਂਦੇ ਹੋ ਇੱਕ ਵਧੀਆ ਪ੍ਰੋਡਕਟ ਨੂੰ, ਦੈਨ ਯੂ ਆਰ ਲਾਈਕ 75% to 80% ਯੂ ਆਰ ਰੈਡੀ ਟੂ ਗੋ ਫॉर ਐਮਾਜ਼ੋਨ ਸੈਲਿੰਗ। ਅਤੇ 20% ਤੁਹਾਡਾ ਕੰਮ ਕਰਦਾ ਹੈ ਹਾਊ ਡੂ ਯੂ ਮੇਕ ਦੀ ਲਿਸਟਿੰਗ। ਤੁਹਾਡੀ ਫੋਟੋਗ੍ਰਾਫੀ ਕਿੱਦਾਂ ਆ, ਤੁਸੀਂ ਆਪਣਾ ਪ੍ਰੋਡਕਟ ਆਪਣੇ ਕੰਜ਼ਿਊਮਰ ਜਾਂ ਆਪਣੇ ਕਸਟਮਰ ਦੇ ਮੂਹਰੇ ਕਿੱਦਾਂ ਰੀਪ੍ਰਜੈਂਟ ਕਰਦੇ ਹੋ। ਇਟਸ ਆਲ ਅਬਾਊਟ ਦ ਮੇਨ ਇਮੇਜਸ ਔਰ ਦੀ all the other 7 images on the Amazon listing। ਤੇ ਉਸ ਤੋਂ ਬਾਅਦ ਤੁਸੀਂ PPC ਦੇ ਕੈਂਪੇਨਸ ਕਿੱਦਾਂ ਰੈਡੀ ਕਰਦੇ ਹੋ। PPC ਦੇ ਕੈਂਪੇਨਸ ਵੀ ਪੇ ਪਰ ਕਲਿੱਕ। ਜਦੋਂ ਵੀ ਕੋਈ ਕਸਟਮਰ ਤੁਹਾਡੀ ਐਡ ਦੇ ਉੱਤੇ, ਜਦੋਂ ਤੁਸੀਂ PPC ਦਾ ਕੈਂਪੇਨ ਰੈਡੀ ਕਰਦੇ ਹੋ, ਜਦੋਂ ਵੀ ਕਸਟਮਰ ਤੁਹਾਡੇ ਐਡ ਦੇ ਉੱਤੇ ਕਲਿੱਕ ਕਰਦਾ ਹੈ ਜਾਂ ਤੁਹਾਡੀ ਲਿਸਟਿੰਗ ਦੇ ਉੱਤੇ ਕਲਿੱਕ ਕਰਦਾ ਹੈ, ਤੁਹਾਨੂੰ ਥੋੜ੍ਹੇ ਜਿਹੇ ਮਨੀ ਚਾਰਜਸ ਹੁੰਦੇ ਆ, ਬਟ ਯੂ ਸ਼ੋ ਯੂਰ ਪ੍ਰੋਡਕਟ ਔਨ ਦਾ ਫਸਟ ਪੇਜ ਔਰ ਸੈਕਿੰਡ ਪੇਜ ਔਨ ਐਮਾਜ਼ੋਨ। ਜਦੋਂ ਵੀ ਕੋਈ ਬੰਦਾ ਸਰਚ ਕਰਦਾ ਹੈ, ਫੋਰ ਐਗਜ਼ਾਮਪਲ ਜਿੱਦਾਂ ਆਪਾਂ ਸਰਚ ਕਰ ਲਈਏ ਵਾਟਰ ਬੋਟਲ, ਜਿੱਦਾਂ ਆਪਾਂ ਸਰਚ ਕਰੀਏ ਲੁਕਿੰਗ ਫॉर ਪਲਾਸਟਿਕ ਵਾਟਰ ਬੋਟਲ, ਰਾਈਟ। ਜਦੋਂ ਤੁਸੀਂ ਇੱਦਾਂ ਸਰਚ ਕਰਦੇ ਹੋ ਤਾਂ ਤੁਹਾਡਾ ਪਹਿਲਾ ਪ੍ਰੋਡਕਟ ਜਿਹੜਾ ਸ਼ੋ ਹੋਊਗਾ ਉਹ ਸਪੋਂਸਰਡ ਹੋਊਗਾ। ਸਪੋਂਸਰਡ ਮੀਨਸ ਉਹ ਬੰਦਾ PPC ਦੇ ਕੈਂਪੇਨ ਰਨ ਕਰਕੇ ਆਪਣੇ ਪ੍ਰੋਡਕਟ ਨੂੰ ਸਭ ਤੋਂ ਉੱਤੇ ਸ਼ੋ ਕਰ ਰਿਹਾ ਬਾਈ ਪੇਇੰਗ ਸਮ ਮਨੀ ਟੂ ਐਮਾਜ਼ੋਨ ਐਜ਼ ਏ PPC ਕੈਂਪੇਨਸ। ਸੋ ਇੱਦਾਂ ਹੀ ਸਟਾਰਟਅਪ ਦੇ ਵਿੱਚ ਤੁਸੀਂ ਆਪਣੇ PPC ਦੇ ਕੈਂਪੇਨ ਰਨ ਕਰਕੇ ਤੁਸੀਂ ਥੋੜ੍ਹੀ ਮੋਟੀ ਸੇਲ ਲੈ ਕੇ, ਰਿਵਿਊਜ਼ ਲੈ ਕੇ ਯੂ ਕੈਨ ਗਰੋ ਯੂਰ ਸੇਲਸ ਔਰਗੈਨਿਕਲੀ। ਬਟ ਮੇਕ ਸ਼ੋਰ ਤੁਹਾਡਾ ਪ੍ਰੋਡਕਟ ਹੈਜ਼ ਟੂ ਬੀ 101 or 110% ਬੈਸਟ as compared to all the other competitions and stuff। So make sure ਜਦੋਂ ਵੀ ਤੁਸੀਂ ਪ੍ਰੋਡਕਟ ਨੂੰ ਫਾਈਂਡ ਕਰਨਾ, make sure you buy those tools ਜਿਹੜਾ ਤੁਹਾਨੂੰ ਹੈਲਪ ਕਰ ਸਕਦੇ to snatch or to find a good product to sell on Amazon। ਬਾਕੀ ਜਿਹੜੇ ਵੀ ਕੁਐਸਚਨ ਤੁਹਾਡੇ ਹੈਗੇ ਨੇ, ਮੇਕ ਸ਼ੋਰ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਕਮੈਂਟ ਕਰਿਓ ਅਤੇ ਇਸ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਅਤੇ ਕੋਈ ਵੀ ਕੁਐਸਚਨ ਹੁੰਦਾ ਹੈ, ਮੇਕ ਸ਼ੋਰ ਯੂ ਫੋਲੋ ਮੀ ਔਨ ਇੰਸਟਾਗ੍ਰਾਮ, ਅਤੇ ਉੱਥੇ ਮੈਨੂੰ ਮੈਸੇਜ ਕਰੋ। ਆਈ ਵਿਲ ਟਰਾਈ ਮਾਈ ਬੈਸਟ ਟੂ ਐਜ਼ ਸੂਨ ਐਜ਼ ਪੋਸੀਬਲ, ਜਿੰਨਾ ਵੀ ਮੈਂ ਤੁਹਾਨੂੰ ਛੇਤੀ ਹੋ ਸਕੇ ਤੁਹਾਨੂੰ ਮੈਂ ਰਿਪਲਾਈ ਕਰਕੇ ਆਈ ਸੌਟ ਯੂਰ ਕੁਐਸਚਨਸ ਆਊਟ, ਰਾਈਟ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ ਐਂਡ ਗੁੱਡ ਟੂ ਸੀ ਯੂ ਗਾਈਜ਼ ਅਗੇਨ।